सब्सक्राइब करें न्यूज 89 चैनल को और बेल आइकन दबाना ना भूलें सबसे तेज सबसे पहले खबरें देखने के लिए। धन्यवाद। कुछ दिन पहले नगर कौंसल राजपुरा के प्रधान पद के चुनाव करवाए गए थे, जिसमें वार्ड नंबर 9 के पार्षद श्री नरेंद्र शास्त्री ने अकाली भाजपा के पार्षद को हराकर नगर कौंसल प्रधान पद की कुर्सी पर कब्जा कर लिया था, मगर नोटिफिकेशन ना होने की वजह से श्री नरेंद्र शास्त्री नगर कौंसल का कामकाज संभाल नहीं पाए थे। आज जब प्रधान पद को लेकर नोटिफिकेशन जारी होने के बाद नगर कौंसल में श्री नरेंद्र शास्त्री को प्रधान पद की कुर्सी पर बिठाने के लिए एक ताजपोशी समारोह का आयोजन किया गया, जिसमें विशेष तौर पर नगर कौंसल पहुंचे हल्का राजपुरा के विधायक सरदार हरदयाल सिंह कंबोज, हल्का गनौर के विधायक श्री मदनलाल जलालपुर, ब्लॉक कांग्रेस देहाती के प्रधान बलदेव सिंह गद्दोमाजरा, सीनियर कांग्रेसी नेता श्री जगदीश कुमार जग्गा, पीपीसीसी सदस्य सरदार निर्भय सिंह मिल्टी, श्री भूपिंदर सैनी, नगर कौंसल के उप प्रधान अमनदीप सिंह नागी सहित श्री नरेंद्र शास्त्री जी की माता ने उन्हें प्रधान पद की कुर्सी पर बिठाकर उनका मुंह मीठा करवाया। इस ताजपोशी समारोह से पहले श्री नरेंद्र शास्त्री के परिवार सहित कांग्रेस वर्करों ने नगर कौंसल के प्रधान वाले कमरे में हवन यज्ञ भी करवाया। इस अवसर पर जहां हल्का विधायक सरदार हरदयाल सिंह कंबोज ने श्री नरेंद्र शास्त्री को प्रधान पद संभालने की बधाई दी, वहीं उन्होंने वार्ड नंबर 9 से नरेंद्र शास्त्री के लिए अपने पार्षद पद की कुर्बानी देने वाले एडवोकेट श्री राकेश मेहता को जल्द ही एक बड़ा मान सम्मान देने की बात करते हुए क्या कहा, आइए आपको सुनाते हैं। आज बड़ा खुशी का दिन है पूरे राजपुरा शहरियों लई के जिस दिन दी असीं उड़ीक कर रहे सीगे, वैसे तो सारे कौंसल साहबान ने बड़ा बड़ा 26 तरीक नूं फैसला करके नरेंद्र शास्त्री जी नूं प्रधान बनाया। इस तों पहलां 9 नंबर वार्ड दे लोकां दा मेरा वल्लों धन्नवाद आ कि जिन्हां ने इन्हां नूं कौंसलर बनाया, ते राकेश मेहता जी जिन्हां ने इन्हां लई सीट छड्डी उन्हां दा कोटन कोट धन्नवाद। अते अज जिहड़ा नोटिफिकेशन कल ही जिहड़ा होया ते असीं फैसला कीता कि अज ही इह ऑफिशियल तौर ते जिहड़ी अपनी चेयर आ प्रधान दी उहदे उत्ते विराजमान होणगे। सारे शहर दे विच बड़ी खुशी दी लहर आ। असीं दोए भरा मैं ते मदन लाल जी जलालपुर साहब साडे MLA साहब जिहड़े इस हाउस दे वोटर भी हैगे आ, तो सानूं असीं पूरे शहर निवासियां नूं बाद इस म्यूनसिपल कौंसल च जो पिछले समय दौरान होया पिछले 10 साल दे विच ਉਹ ਬਿਲਕੁਲ ਗੱਲ ਨਹੀਂ ਵਾਪਰੇਗੀ। ਸ਼ਹਿਰ ਨਿਵਾਸੀਆਂ ਦਾ ਬਹੁਤ ਵੱਡੀ ਜਿਹੜੀ ਹੈਗੀ ਆ ਇਮਾਨਦਾਰੀ ਦੇ ਨਾਲ ਜਿਹੜੀ ਹੈਗੀ ਆ ਇਲਾਕੇ ਦੀ ਜਿਹੜੀ ਸੇਵਾ ਉਹ ਕੀਤੀ ਜਾਏਗੀ। ਵਿਕਾਸ ਦੇ ਕੰਮ ਉਹ ਬਹੁਤ ਵੱਡੀ ਪੱਧਰ ਦੇ ਉੱਤੇ ਕਰਾਏ ਜਾਣਗੇ ਅਤੇ ਜਿਨ੍ਹਾਂ ਦੀ ਸ਼ੁਰੂਆਤ ਅਸੀਂ ਕੀਤੀ ਹੈ 27 ਤਰੀਕ ਨੂੰ ਲਗਭਗ 11-12 ਕਰੋੜ ਰੁਪਏ ਦੇ ਜਿਹੜੇ ਟੈਂਡਰ ਉਹ ਜਾਰੀ ਹੋ ਗਏ ਆ, ਉਹ ਸਾਰੇ ਜਿਹੜੇ ਕੰਮ ਹੈਗੇ ਆ ਉਹ ਹੋ ਗਏ ਆ। ਹੋਰ ਵੀ ਮੈਂ ਥੋੜ੍ਹੇ ਦਿਨਾਂ ਤੋਂ ਬਾਅਦ ਇੱਕ ਬੜਾ ਵੱਡਾ ਤੋਹਫ਼ਾ ਸ਼ਹਿਰ ਨਿਵਾਸੀਆਂ ਨੂੰ ਦੇਣ ਜਾ ਰਿਹਾ ਹੈਗਾ ਥੋੜ੍ਹੇ ਦਿਨਾਂ ਤੋਂ ਬਾਅਦ, ਤੇ ਜਿਹੜਾ ਰੱਬ ਭਲੀ ਕਰੇਗਾ ਉਹ ਕੰਮ ਅਸੀਂ ਅਪਰੂਵ ਕਰਾ ਕੇ ਗਏ ਆ, ਜਿਹਦੇ ਘੱਟੋ ਘੱਟ 50 ਕਰੋੜ ਰੁਪਏ ਦਾ ਜਿਹੜਾ 2 ਵੱਡੇ ਪ੍ਰੋਜੈਕਟ ਮੈਂ ਲੈ ਕੇ ਆ ਰਿਹਾ ਹੈਗਾ, ਉਹ ਥੋੜੇ ਦਿਨ ਤੋਂ ਬਾਅਦ ਹੀ ਅਨਾਉਂਸ ਕਰਾਂਗਾ ਕਿਉਂਕਿ ਉਹਨਾਂ ਨੂੰ ਹਲੇ ਉੱਪਰੋਂ ਸਾਰਾ ਹੋ ਗਿਆ ਮਨਜ਼ੂਰ, ਉਹਨਾਂ ਦਾ ਬਜਟ ਪਾਈਪਲਾਈਨ ਚ ਨੇ ਬਜਟ ਦੇ ਵਿੱਚ ਉਹਦੀ ਅਪਰੂਵਲ ਆਉਂਦੇ ਹਫ਼ਤੇ ਦੇ ਵਿੱਚ ਹੋ ਜਾਏਗੀ। ਸੋ ਬਿਲਕੁਲ ਚੁੱਪ ਕਰਕੇ ਨਹੀਂ ਬੈਠਦੇ, ਪੂਰੇ ਇਲਾਕੇ ਦੀ ਜੋ ਤੁਹਾਨੂੰ ਕਿਹਾ ਸੀਗਾ ਕਿ ਪੰਜਾਬ ਦਾ ਨੰਬਰ 1 ਸ਼ਹਿਰ ਬਣਾ ਕੇ ਦੇਵਾਂਗੇ ਔਰ ਉਹੀ ਨੇ, ਔਰ ਅੱਜ ਵੀ ਤੁਸੀਂ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਪੂਰੇ ਪੰਜਾਬ 'ਚੋਂ ਜੇ ਸਭ ਤੋਂ ਵੱਧ ਕੰਮ ਜੇ ਚੱਲ ਰਿਹਾ ਉਹ ਰਾਜਪੁਰੇ ਹਲਕੇ ਦੇ ਅੰਦਰ ਅਤੇ ਘਨੌਰ ਹਲਕੇ ਦੇ ਅੰਦਰ ਚੱਲ ਰਿਹਾ। ਸ਼ੁਰੂ ਕਰਾਏ ਹੈਗੇ ਆ ਲਗਭਗ 200 ਕਰੋੜ ਰੁਪਏ ਦਾ ਪਾਣੀ ਦਾ ਪ੍ਰੋਜੈਕਟ ਘਨੌਰ 'ਚ ਆ, ਔਰ 122 ਕਰੋੜ ਰੁਪਏ ਦਾ ਜਿਹੜਾ ਪੀਣ ਵਾਲੇ ਪਾਣੀ ਦਾ। ਸਾਡੇ ਸਾਹਮਣੇ ਇੱਕ ਬੜਾ ਵੱਡਾ ਮਾਮਲਾ ਸੀ ਜਦੋਂ ਅਸੀਂ 2 ਪਿੰਡਾਂ 'ਚ ਜਾਂਦੇ ਸੀ ਤੇ ਸਾਡੇ ਪਿੰਡਾਂ ਦੇ ਵਿੱਚ ਪਾਣੀ ਬੜਾ ਡੀਪ ਚਲੇ ਗਿਆ, ਉੱਪਰਲੇ ਪਾਣੀ 'ਚ ਸੋਰਾ ਆ ਗਿਆ, ਹੱਡਖੋਰ ਦੀ ਬਿਮਾਰੀ ਲੱਗ ਗਈ ਸੀ ਸਾਡੇ ਸਾਰੇ ਪਿੰਡਾਂ 'ਚ। ਔਰ 10 ਸਾਲ ਬਾਅਦ ਸਾਨੂੰ ਡਾਕਟਰ 'ਚ ਨੇ ਕਿਹਾ ਕਿ ਤੁਹਾਡੇ ਜਾਂਦੇ ਜਾਂਦੇ ਜਿਹੜੇ ਲੋਕ ਆ ਇੱਥੇ ਦੇ ਉਹਨਾਂ ਦੀ ਜਾਂਦੇ ਜਾਂਦੇ ਹੱਡੀਆਂ ਟੁੱਟ ਜਾ ਕਰਨਗੀਆਂ ਆਪਣੇ ਆਪ। ਉਹ ਇਸ ਗੱਲ ਤੋਂ ਅਸੀਂ ਬੜੇ ਵਰੀਡ ਸੀਗੇ। ਹੋ ਮੈਂ ਅਸੀਂ ਬੜਾ ਵੱਡਾ ਦੋਵਾਂ ਭਰਾਵਾਂ ਨੇ ਅਸੀਂ ਬੜੀ ਵੱਡੀ ਮਿਹਨਤ ਕੀਤੀ, ਵਰਲਡ ਬੈਂਕ ਤੋਂ ਜਿਹੜਾ 300 ਕਰੋੜ ਰੁਪਏ ਤੋਂ ਵੱਧ ਦੇ ਪ੍ਰੋਜੈਕਟ ਮਨਜ਼ੂਰ ਕਰਾ ਕੇ ਲਿਆਏ ਆ ਜਿਹੜਾ ਸਾਰਾ ਹਲਕਾ ਘਨੌਰ ਅਤੇ ਰਾਜਪੁਰਾ ਉਹਦੇ ਵਿੱਚ ਕਵਰ ਹੋਏਗਾ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਆਪਣੇ ਲੋਕਾਂ ਦੀਆਂ ਆਪਣੇ ਇਲਾਕੇ ਦੀ ਜਨਤਾ ਦੀਆਂ ਜਾਨਾਂ ਬਚਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ, ਜਿਹੜਾ ਕਿ ਇਸ ਸਾਲ ਦੇ ਐਂਡ ਤੱਕ ਘਰ ਘਰ ਦੇ ਵਿੱਚੋਂ ਪਾਣੀ ਪੀਣ ਵਾਲਾ ਪਹੁੰਚ ਜਾਏਗਾ। ਕੰਬੋਜ ਸਾਹਿਬ, 9 ਨੰਬਰ ਵਾਰਡ ਤੋਂ ਜਿਨ੍ਹਾਂ ਨੇ ਰਾਕੇਸ਼ ਮਹਿਤਾ ਜੀ ਨੇ ਸੀਟ ਛੱਡੀ ਸੀ ਸ਼ਾਸਤਰੀ ਜੀ ਵਾਸਤੇ ਆਪਣੇ ਪਦ ਦੀ ਕੁਰਬਾਨੀ ਦਿੱਤੀ ਸੀ, ਕਿਆ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਵੀ ਕੋਈ ਮਾਨ ਤੇ ਸਤਿਕਾਰ ਦਿੱਤਾ ਜਾਏਗਾ? ਸਾਰੇ ਜਿੰਨੇ ਵਰਕਰ ਹਰਦਿਆਲ ਸਿੰਘ ਨਾਲ ਜੁੜੇ ਆ ਜਿੰਨੇ ਜੁੜੇ ਹੋਏ ਕਿਸੇ ਨੂੰ ਪਿੱਛੇ ਨਹੀਂ ਛੱਡਦੇ, ਔਰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹਨਾਂ ਨੂੰ ਦੇਈਆਂ ਜਾਏਗੀਆਂ ਜਿਹਦੇ ਵਿੱਚ ਮੈਂ ਨਾਮ ਨਹੀਂ ਲੈਂਦਾ ਹੈਗਾ, ਤੁਹਾਡੇ ਸਾਹਮਣੇ ਹੀ ਟਾਈਮ ਟੂ ਟਾਈਮ ਆ ਜਾਂਦੀਆਂ।
ਇਹ ਆਦਮੀ ਜਿਸ ਨੂੰ ਅੱਜ ਕੁਰਸੀ ਤੇ ਬਿਰਾਜਮਾਨ ਹੋਇਆ ਇਹ ਔਖੇ ਸਮੇਂ 'ਚ ਮੇਰੇ ਨਾਲ ਖੜੇ ਆ ਔਰ ਮੈਂ ਕਦੇ ਕਿਸੇ ਦੇ ਪ੍ਰੈਸ਼ਰ ਥੱਲੇ ਆ ਕੇ ਪੋਲੀਟਿਕਸ ਨਹੀਂ ਕੀਤੀ ਪਹਿਲੇ ਦਿਨ ਹੀ ਤੋਂ ਅਨਾਊਂਸ ਕਰਤਾ ਸੀਗਾ ਕਿ ਮੈਂ ਦੂਜੇ ਵੀ ਸਾਰੇ ਕੌਂਸਲਰਸ ਨੂੰ ਕਹਿਤਾ ਸੀ ਕਿ ਮੈਨੂੰ ਕੋਈ ਆ ਕੇ ਨਾ ਕਿਹੋ ਸਾਡਾ ਜਿਹੜਾ ਪ੍ਰਧਾਨਗੀ ਦਾ ਕੈਂਡੀਡੇਟ ਆ ਨਰਿੰਦਰ ਸ਼ਾਸਤਰੀ ਔਰ ਉਹ ਗੱਲ ਤੁਹਾਡੇ ਸਾਹਮਣੇ ਅੱਜ ਪੂਰੀ ਕੀਤੀ ਜਿਹੜੇ ਸਾਥੀ ਮੇਰੇ ਨਾਲ ਨੇ ਜਿਹੜੇ ਵੀ ਮੈਂ ਹੁਣ ਜੇ ਨਾਮ ਲੈ ਲਾਂਗਾ ਫਿਰ ਕੋਈ ਰਹਿ ਜਾਣਗੇ ਸਾਰਿਆਂ ਨੂੰ ਮਤਲਬ ਕਿ ਸੈੱਟ ਕਰਾਂਗੇ ਕਿਸੇ ਵਰਕਰ ਨੂੰ ਸੰਗਰੂਰ ਵਿਖੇ ਬੜਾ ਵੱਡਾ ਜਿਹੜਾ ਪ੍ਰੋਗਰਾਮ ਸੀਗਾ ਕਰਜ਼ਾ ਮਾਫੀ ਦਾ ਮੈਨੂੰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਦੋਏ ਹਲਕਿਆਂ ਦੇ 4,000 ਤੇ ਜਿਹੜੇ ਵੱਧ ਜਿਹੜੇ ਕਿਸਾਨ ਸੀ ਉਹਨਾਂ ਨੂੰ ਅੱਜ ਕਰਜ਼ਾ ਮਾਫੀ ਦੇ ਅੰਦਰ ਜਿਹੜਾ ਫਾਇਦਾ ਹੋਇਆ ਹਰ ਪਿੰਡ ਜੋ ਕਿਸੇ 20-25 ਇਹ ਹਲੇ ਰੁਕ ਨਹੀਂ ਗਿਆ ਇਹ ਤੋਂ ਬਾਅਦ ਜਿਹੜੇ ਕੋਪਰੇਟ ਬੈਂਕਾਂ ਨਾਲ ਅੱਜ ਸਾਰੀਆਂ ਜਿਹੜੀਆਂ ਕੋਪਰੇਟ ਸੁਸਾਇਟੀਆਂ ਦਾ ਕਰਜ਼ਾ 73,000 ਲੋਕਾਂ ਨੂੰ 6 ਜ਼ਿਲ੍ਹੇ ਨੂੰ ਜਿਹੜਾ ਉਹ ਮਾਫੀ ਕੀਤੀ ਗਈ ਇਹ ਤੋਂ ਬਾਅਦ ਅੱਜ 500 ਕਰੋੜ ਰੁਪਏ 485 ਕਰੋੜ ਘਨੌਰ ਤੇ ਰਾਜਪੁਰਾ ਦੋਨੋਂ ਨਹੀਂ ਨਹੀਂ ਇਹ 6 ਜ਼ਿਲ੍ਹਿਆਂ ਦੇ ਸਾਡੇ ਅਸੀਂ ਇਹ ਕਹਿ ਸਕਦੇ 20 ਕਰੋੜ ਰੁਪਏ ਜਾਖੜ ਸਾਹਿਬ ਤੇ ਅਸੀਂ ਇਕੱਠੇ ਆਏ ਆ ਉਸ ਸੰਗਰੂਰ ਤੋਂ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪਾਂ ਜਿਹੜਾ ਲੰਚ ਜਿਹੜਾ ਇੱਥੇ ਕਰੀਏ ਤੇ ਉਹ ਲੰਚ ਅਸੀਂ ਕੀਤਾ ਸਾਰਿਆਂ ਨੇ ਤੇ ਜਾਖੜ ਸਾਹਿਬ ਸੀਗੇ MLA ਸਾਹਿਬ ਸੀ AC ਸੀਗੇ ਨਾਲ ਬੈਠ ਕੇ ਅਸੀਂ ਖਾਣਾ ਕਰਦਿਆਂ ਨੇ ਖਾਧਾ ਪਤਾ ਲੱਗਿਆ ਕਿ ਉਹ ਕੈਬਨਿਟ ਮੰਤਰੀ ਵੀ ਨਾਲ ਸੀਗੇ ਹਾਂ ਤੇ ਜਗਿੰਦਰ ਸਿੰਘ ਬਾਜਵਾ ਸਾਹਿਬ ਸੀਗੇ ਜਿਹੜੇ ਪੰਜਾਬ ਦੇ ਦਿਹਾਤੀ ਵਿਕਾਸ इस मौके पर नगर कौंसल के प्रधान पद को आज संभालने वाले श्री नरेंद्र शास्त्री ने जहां सरदार हरदयाल सिंह कंबोज व श्री मदनलाल जलालपुर का धन्यवाद किया वहीं उन्होंने कांग्रेस पार्टी की समूह लीडरशिप का धन्यवाद करते हुए कहा कि हम सभी भगवान पर विश्वास रखते हैं जब जिस चीज का समय आना तो मुझे उस समय होनी है नहीं ऐसा है जी ये आज जिन्हें हार है ना आज खुशी है ये बहुत बड़ी जिम्मेवारी शहर की ਲੋਕਾਂ ਦਾ ਵਿਸ਼ਵਾਸ ਲੀਡਰਸ਼ਿਪ ਦਾ ਵਿਸ਼ਵਾਸ ਔਰ ਮੇਰੇ ਸਾਥੀਆਂ ਦਾ ਵਿਸ਼ਵਾਸ ਕਿਉਂਕਿ ਜਿਵੇਂ MLA ਸਾਹਿਬ ਦੱਸ ਕੇ ਗਏ ਨਾ ਅਸੀਂ ਇਕੱਲੇ ਨਹੀਂ ਸੀਗੇ ਬਹੁਤ ਸਾਥੀ ਸਾਡੇ ਜਿਹੜੇ ਵਿਚਾਰੇ ਸਾਨੂੰ ਸਪੋਰਟ ਕਰਦੇ ਸੀਗੇ ਉਦੋਂ ਆਪਣੇ ਕੰਮ ਛੱਡ ਕੇ ਸਾਡੇ ਨਾਲ ਪਾਰਟੀ ਨੂੰ ਮਜ਼ਬੂਤ ਕਰਨ 'ਚ ਲੱਗੇ ਰਹੇ ਖੜ ਕੇ ਉਹ ਜਿਵੇਂ ਕਹਿੰਦੇ ਵੀ ਇੱਕ ਐਸੀਆਂ ਨਿਯਮਾਂ ਮਤਲਬ ਬਿਲਡਿੰਗ ਦੇ ਵਿੱਚ ਕੋਈ ਨਿਯਮਾਂ ਨਿਯਮਾਂ ਦੇ ਜਿਹੜੀ ਇੱਟਾਂ ਆਉਂਦੀਆਂ ਜਿਹੜੀ ਦਿਖਦੀਆਂ ਨਹੀਂ ਸਾਡੇ ਸਾਥੀ ਐਸੇ ਨੇ ਮੈਂ ਤਾਂ ਤੁਹਾਡਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਲਗਾਤਾਰ ਸਾਨੂੰ ਸਹਿਯੋਗ ਕੀਤਾ ਸਾਨੂੰ ਸਪੋਰਟ ਕੀਤੀ ਪਾਰਟੀ ਮਜ਼ਬੂਤ ਕੀਤੀ ਔਰ ਅਸੀਂ ਅੱਜ ਜਿਹੜਾ ਇੱਥੇ ਇਸ ਤਰ੍ਹਾਂ ਜਿਹੜਾ ਹੈ 14 ਸਾਲ ਦਾ ਬਨਵਾਸ ਅੱਜ ਮਤਲਬ ਉਸ ਕੋ ਇਸ ਕਰ ਅਗਰ ਹਾਂ ਫਰਮਾ ਲੇਗਾ ਕਿਉਂਕਿ ਮਹਾਰਾਣੀ ਸਾਹਿਬ ਨੇ ਵੀ ਮਹਿਲ 'ਚ ਇਹੀ ਗੱਲ ਕਹੀ ਸੀ ਵੀ 14 ਸਾਲ ਪਹਿਲੇ ਮਿਲਣਾ ਸੀ ਉਹਦਾ ਇਹ ਜ਼ਰੂਰੀ ਨਹੀਂ ਹੁੰਦਾ ਕਿ ਵੀ ਉਹਦਾ ਮਿਲਣ ਨਾਲ ਹੀ ਸੇਵਾ ਕਰ ਸਕਦਾ ਮਤਲਬ ਇਹ ਸੇਵਾ ਤਾਂ ਜੋ ਕਰ ਸਕਦੇ ਸੀ ਪਹਿਲਾਂ ਕਰੀ ਗਏ ਸਾਰੇ ਇਹ ਠੀਕ ਹੈ ਵੀ ਹੁਣ ਇੱਕ ਪਲੇਟਫਾਰਮ ਹੈ ਪੂਰਾ ਸ਼ਹਿਰ ਨੂੰ ਅਸੀਂ ਜਿਹੜਾ ਹੈ ਵਧੀਆ ਪਲਾਨ ਕਰ ਸਕਦੇ ਹਾਂ ਸਾਡੇ ਕੋਲ ਵਧੀਆ ਲੀਡਰਸ਼ਿਪ ਹੈ ਕੰਬੋਜ ਸਾਹਿਬ ਹੈਗੇ ਆ ਮਦਨ ਲਾਲ ਜੀ ਹੈਗੇ ਆ ਤੇ ਸਾਡਾ ਨੌਜਵਾਨ ਸਾਥੀ ਬਿਲਟੀ ਹੈਗਾ ਔਰ ਸਾਡੇ ਮਹਾਰਾਣੀ ਸਾਹਿਬ ਉੱਪਰ ਬੈਠੇ ਆ ਮਹਾਰਾਜ ਸਾਹਿਬ ਬੈਠੇ ਕੋਈ ਫਰਸ਼ ਕਦੇ ਨਹੀਂ ਆਉਣ ਦੇਣਗੇ ਅਸੀਂ ਪਲਾਨ ਕਰਨਾ ਸਾਰੇ ਸ਼ਹਿਰ ਸਾਹਿਬ ਵਾਸੀਆਂ ਨੂੰ ਨਾਲ ਲੈ ਕੇ ਸਾਰੇ ਨਗਰ ਕੌਂਸਲ ਕਰਮਚਾਰੀਆਂ ਨੂੰ ਨਾਲ ਲੈ ਕੇ ਸਾਰੇ ਕੌਂਸਲਰਾਂ ਨੂੰ ਨਾਲ ਲੈ ਕੇ ਕੋਈ ਕੀ ਕੰਮ ਕਰੇਗੇ ਆਪ ਨਹੀਂ ਸਭ ਕੇ ਰਹਿ ਕੇ ਸਾਹਿਬ ਸਭ ਕੋ ਸਭ ਕੁਝ ਸਹਿਯੋਗ ਲੈ ਕੇ ਕੰਮ ਕਰੇਗੇ ਰਾਜਪੁਰਾ ਸੇ ਕੈਮਰਾਮੈਨ ਲਲਿਤ ਕੁਮਾਰ ਕੇ ਸਾਥ ਮੀਡੀਆ ਪਰਸਨ ਸੰਦੀਪ ਚੌਧਰੀ ਨਿਊਜ਼ 89 सब्सक्राइब करें न्यूज 89 चैनल को और बेल आइकन दबाना ना भूलें सबसे तेज सबसे पहले खबरें देखने के लिए धन्यवाद